अच्छा, डिपार्टमेंट नंबर इत्थों तुसी जेड़ा भी कालम का नाम लिखोगे वो उस टेबल के अंदर उस कालम में लगन जाएगा कि अगर वो गलत लिख दोगे वो नहीं मनेगा। प्राइमरी की यस, जेड़ा मैं तुहानू दस्सिया पहले ब्लॉक च दसना कि प्राइमरी की यस होना चाहिए इनफोर्स प्राइमरी की, उधरों फिर ਉਹਦੇ ਆਈਟਮਾਂ 'ਚ ਵੀ ਤੁਸੀਂ ਕਿਸੇ ਨੂੰ ਦੱਸਣਾ ਕਿ ਉਹ ਕਿਹੜਾ ਕਾਲਮ ਜਿਹੜਾ ਪ੍ਰਾਇਮਰੀ ਕੀ ਯੈਸ ਹੋ। ਅਗਰ ਤੁਸੀਂ ਉੱਥੇ ਜਾ ਕੇ ਕਰਤਾ ਇੱਥੋਂ ਨਹੀਂ ਦੱਸੋਗੇ ਉਹ ਫੇਰ ਰੌਲਾ ਪਏਗਾ ਕਿ ਫੀਲਡ ਦੱਸੋ ਕਿਹੜਾ ਤੁਸੀਂ ਕਾਲਮ ਕਰਨਾ। क्यूरी ओनली, क्यूरी अलाउड, इंसर्शन अलाउड, अपडेशन ये नहीं ना जरूरत। अच्छा ਉਹ 'ਚ ਵੀ ਇੰਸਰਸ਼ਨ ਅਲਾਉਡ ਅਪਡੇਸ਼ਨ ਡਿਲੀਟ, ਅਗਰ ਇੱਕ ਫੀਲਡ ਦੀ ਵੀ ਤੁਸੀਂ ਇੰਸਰਸ਼ਨ ਅਪਡੇਸ਼ਨ ਰੋਕ ਦੋਗੇ ਤਾਂ ਉੱਥੇ ਵੀ ਸੇਮ ਉਹੀ ਕੰਮ ਹੋਏਗਾ। ਆ ਲਿਸਟ ਆਫ ਵੈਲਿਊ ਅੱਗੇ ਜਦੋਂ ਤੁਸੀਂ ਆਪਣਾ ਐਲਓਵੀ ਲਗਾਓਗੇ ਇੱਥੇ ਉਹਦਾ ਨਾਮ ਆ ਜਾਂਦਾ ਹੈ, ਠੀਕ ਹੈ। ਬਾਕੀ ਵੀ ਐਕਸਪੋਜੀਸ਼ਨ ਵਾਈਜ਼ ਆਪਣਾ ਹਾਈਟ ਵਿਡਥ ਬੈਵਲ ਦੀ ਪ੍ਰਾਪਰਟੀ ਉਹੀ ਸਾਰੀਆਂ ਜਿਹੜੀਆਂ ਕਿ ਆਪਣਾ ਤੁਹਾਨੂੰ ਫਰੇਮ ਦੇ ਦੱਸਿਆ ਸੀ ਨਾ, ਇਹ ਆਪਣਾ ਇਨਸੈਟ ਆਊਟਸੈਟ ਇਹ ਉਹ ਸਾਰੀਆਂ ਉਹ ਤੁਸੀਂ ਇਹ ਫੀਲਡਾਂ ਨੂੰ ਵੀ ਕਰ ਸਕਦੇ ਸਾਰੀਆਂ। अच्छा, फोरग्राउंड कलर, बैकग्राउंड कलर, स्टाइल प्रॉम्प्ट ਇਹਦਾ ਆ ਜਿਹੜਾ ਤੁਸੀਂ ਚੇਂਜ ਕਰ ਸਕਦੇ ਉੱਥੇ ਵੀ ਜਾ ਕੇ ਤੁਸੀਂ ਚੇਂਜ ਕਰ ਸਕਦੇ ਆਪਣੀ ਮਰਜ਼ੀ ਨਾਲ। ਉਹੀ ਨਾ ਇਹ ਚੀਜ਼ਾਂ ਕੁਛ ਤੁਸੀਂ ਕੈਨਵਸ ਤੋਂ ਵੀ ਜਾ ਕੇ ਕਰ ਸਕਦੇ ਹੋ ਮਰਜ਼ੀ ਨਾਲ, ਤੁਸੀਂ ਇੱਥੋਂ ਵੀ ਕਰ ਲਓ। ਇਹ ਤੁਹਾਡੀ ਮਰਜ਼ੀ ਕਿ ਤੁਸੀਂ ਨਾ ਕਿਸ ਤਰੀਕੇ ਨਾਲ ਉਹਦੇ ਨਾਲ ਕਰਨਾ, ਠੀਕ ਹੈ। ਇਹ ਤਕਰੀਬਨ ਇਹਦੇ ਚੋਂ 75% ਜਿਹੜੀ ਪ੍ਰੋਪਰਟੀਜ਼ ਨੇ ਨਾ ਇਹ ਤੁਸੀਂ ਪੜ੍ਹੀਆਂ ਇਹਦੀਆਂ। ਤਕਰੀਬਨ ਸਾਰੀ ਫੀਲਡ ਜਿਹੜੀਆਂ ਨੇ ਚੈੱਕ ਬਾਕਸ, ਰੇਡੀਓ ਬਟਨ, ਇਹ ਪੁਸ਼ ਬਟਨ, ਇਹ ਉਹ ਸਾਰੇ ਜਿਹੜੇ ਉਹਨਾਂ ਦੀ ਤਕਰੀਬਨ ਸੇਮ ਹੀ ਨੇ। ਕੁਛ ਉਹਨਾਂ ਚੋਂ ਮੁਖਤਲਿਫ ਵੀ ਹੋਣਗੀਆਂ। ਉਹ ਫਿਰ ਆਪਾਂ ਨਾਲ ਨਾਲ ਜਦੋਂ ਹੁਣ ਫਾਰਮ ਬਣਾਵਾਂਗੇ ਮਜ਼ੀਦ ਉਹ ਆਪਾਂ ਇਹਨੂੰ ਕਰਾਂਗੇ। ਤੁਸੀਂ ਇਹ ਹੈ ਕਿ ਤੁਹਾਡੀ ਅਸਾਈਨਮੈਂਟ ਇਹ ਹੈ ਕਿ ਕੱਲ ਨੂੰ ਤੁਸੀਂ ਕੋਈ ਮਾਸਟਰ ਡਿਟੇਲ ਫਾਰਮ ਬਣਾਓ ਇੱਕ, ਜਿੱਦਾਂ ਅਸੀਂ ਕੱਲ ਬਣਾਇਆ ਸੀ ਉੱਪਰ ਮਾਸਟਰ ਡਿਟੇਲ। ਤੇ ਉਹਨਾਂ 'ਚ ਮੈਕਸਿਮਮ ਜਿਹੜੀਆਂ ਵੀ ਪ੍ਰੋਪਰਟੀਜ਼ ਹੈ ਨੇ ਉਹ ਸਾਰੀਆਂ ਯੂਜ਼ ਕਰਕੇ ਫਰੇਮ ਦੀਆਂ, ਬਲਾਕ ਦੀਆਂ, ਇਹਨੂੰ ਕੋਈ ਅੱਛਾ ਜਿਹਾ ਫਾਰਮ ਗੁੱਡ ਲੁਕਿੰਗ ਜਿਹਾ ਉਹ ਤੁਸੀਂ ਤਿਆਰ ਕਰਕੇ ਤਾਂ ਆਪਣਾ ਸ਼ੇਅਰ ਕਰੋ ਕਿ ਭਈ ਇਹ ਇਸ ਤਰ੍ਹਾਂ ਦਾ ਬਣਾਇਆ, ਠੀਕ ਹੈ। ਕਲਰ ਸ਼ਲਰ ਸਾਰੇ ਫਿਲ ਕਰਕੇ ਉਹ ਜਿਹੜੀ ਬੈਵਲ ਵਾਲੀ ਪ੍ਰੋਪਰਟੀਜ਼ ਕੋਈ ਇਨਸਾਈਡ ਆਊਟਸਾਈਡ ਇਹ ਉਹ ਮੈਨੇਜ ਕਰਕੇ ਸਾਰਾ ਉਹ ਸਾਰੀਆਂ ਤੁਸੀਂ ਜਿਹੜੀਆਂ ਉਹ ਕਰੋ, ਠੀਕ ਹੈ। ਤੇ ਕੱਲ ਨੂੰ ਫਿਰ ਇਨਸ਼ਾਅੱਲਾ ਮਜ਼ੀਦ ਇਹਦੇ 'ਚ ਜਿਹੜਾ ਨਾ ਉਹ ਲਿਸਟ ਆਫ ਵੈਲਿਊ, ਚੈੱਕ ਬਾਕਸ, ਰੇਡੀਓ ਬਟਨ ਇਹ ਜਿਹੜੇ ਨੇ ਉਹ ਕੱਲ ਜਿਹੜਾ ਨਾ ਉਹ ਠੀਕ ਹੋ ਗਿਆ। ਜਿਹੜਾ ਤੁਹਾਡਾ ਦਿਲ ਕਰਦਾ ਬਣਾ ਲਓ। ਤੁਹਾਨੂੰ ਅਸਲ ਹੁਣ ਤੁਹਾਨੂੰ ਇੰਟਰਸਟਿੰਗ ਇਸ ਲਈ ਲੱਗਣੀ ਹੈ ਕਿ ਜਦੋਂ ਤੁਸੀਂ ਉੱਥੇ ਫਾਰਮ ਦੇਖੋਗੇ ਨਾ ਤੇ ਤੁਹਾਡੇ ਕੋਲ ਓਪਰਚੁਨਿਟੀ ਹੋਣੀ ਕਿ ਤੁਸੀਂ ਉਹ ਬਣਾਓ। ਉਹ 'ਚ ਵੀ ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਨਾ ਬਣਨ, ਨਾ ਸਮਝ ਆਏ, ਫਿਰ ਤੁਸੀਂ ਡਿਸਕਵਰ ਵੀ ਇਹ ਕਿੱਦਾਂ ਹੋਣੀ, ਆ ਕਿੱਦਾਂ, ਫਿਰ ਉਹੀ ਤੁਹਾਡੀ ਬੇਸਿਕ ਟ੍ਰੇਨਿੰਗ ਹੋਣੀ, ਠੀਕ ਹੈ। ਬਾਕੀ ਆਮ ਬੰਦੇ ਨੂੰ ਦੱਸਣ ਦੀ ਜ਼ਰੂਰਤ ਪੈਂਦੀ ਕਿ ਉਹ ਕਹਿੰਦਾ ਮੈਂ ਕੀ ਬਣਾਵਾਂ ਯਾਰ, ਜੋ ਉਹ ਦੱਸ ਦਿੱਤਾ ਉਹੀ ਬਣਾਉਣਾ। ਲੇਕਿਨ ਜੋ ਤੁਸੀਂ ਉੱਥੇ ਜਾ ਕੇ ਫਾਰਮ ਦੇਖਣੇ ਨੇ ਉਹ ਮਲਟੀਪਲ ਚੀਜ਼ਾਂ ਹੋਣੀਆਂ ਨੇ, ਫਿਰ ਤੁਹਾਡੇ ਸਾਹਮਣੇ ਹੋਣਾ ਕਿ ਯਾਰ ਇਸ ਤਰ੍ਹਾਂ ਫਾਰਮ ਹੋਣਾ ਚਾਹੀਦਾ, ਠੀਕ ਹੈ। ਸਾਰੇ ਫਾਰਮ ਐਡ ਕਰੀ ਕਰਾਂਗੇ ਸਾਰੇ। तो सर मैं मामला है तो ट्रिगर पूछ रहा है ਕਿਹੜਾ ਕੋਸਟਿੰਗ ਤੇ ਲਾ ਲਓ ਕੀ ਲੈ ਕੀ ਨੈਕਸਟ ਆਈਟਮ ਤੇ ਲਾ ਲਓ ट्रिगर पूछना ना और लिखना है किधर है। अच्छा अच्छा ਉਹ ट्रिगर फिर टेस्ट